ब्लॉग ख़त्म। अल्लाह हाफिज़ गाइस। अब मेरे पास इतना टाइम नहीं है। अल्लाह हाफिज़, थक गया हूँ मैं, घर जा रहा हूँ। मैं बड़ा मुश्किल ब्लॉग बना के आया। एडा मुश्किल ब्लॉग तुसी पूरी जिंदगी नहीं वेखिया होना। ठीक है, ਜਿਹੜੇ ਜਿਹੜੇ ਬੰਦੇ ਨੂੰ ਵਲੌਗ ਚੰਗਾ ਲੱਗਿਆ ਨਾ, ਉਹ ਜਿਹੜਾ ਨਾ ਸੇਵ ਕਰ ਲਓ ਇਹਨੂੰ। ਸੇਵ ਕਰਨ ਤੋਂ ਬਾਅਦ ਅੱਗੇ ਜਿਹੜਾ ਨਾ ਲੋਕਾਂ ਨੂੰ ਸ਼ੇਅਰ ਕਰ ਦਿਓ, ਇਸ ਵਜ੍ਹਾ ਤੋਂ ਕਿਉਂਕਿ ਇਹ ਵਲੌਗ ਆਉਣਾ ਹੁੰਦਾ 2-3 ਮਹੀਨੇ ਬਾਅਦ ਇੱਕ ਅੱਧਾ ਇਹੋ ਜਿਹਾ, ਕਿਉਂਕਿ ਇਹ 'ਤੇ ਬੜੀ ਸਰਚਿੰਗ ਹੁੰਦੀ, ਇਹ ਬੜੇ ਸਕ੍ਰਿਪਟ ਯਾਦ ਹੁੰਦੇ ਨੇ, ਔਰ ਇਹਦੇ 'ਤੇ ਬੜਾ ਜਿਹਾ ਪ੍ਰੋਜੈਕਟ ਲੱਗਦਾ, ਬੜੀ ਜਿਹੀ ਟ੍ਰੇਨਿੰਗ ਪਹਿਲਾਂ ਕਰਨੀ ਪੈਂਦੀ। ਬੋਲਣਾ ਨਹੀਂ, ਨਾ ਬੋਲਣ ਦੀ ਵੀ ਟ੍ਰੇਨਿੰਗ ਹੁੰਦੀ ਹੈ। ਤੁਹਾਨੂੰ ਪਤਾ ਬੰਦਾ ਹੁਣ ਕੈਮਰਾ ਹੱਥ 'ਚ ਫੜਿਆ ਹੋਵੇ ਤਾਂ ਬੰਦਾ ਚੁੱਪ ਰਹਿ ਸਕਦਾ? ਨਹੀਂ ਰਹਿ ਸਕਦਾ। ਇਹ ਬੜਾ ਜਿਹਾ ਪ੍ਰੋਸੀਜਰ ਹੁੰਦਾ ਇਹਦਾ। ਤੁਹਾਨੂੰ ਕੀ ਪਤਾ, ਤੁਸੀਂ ਕਦੇ ਵਲੌਗ ਬਣਾਇਆ ਹੋਵੇ, ਤੁਹਾਨੂੰ ਪਤਾ ਹੋਵੇ ਨਾ ਜੀ। ਇਹ ਵਲਾਗਰਾਂ ਨੂੰ ਪੁੱਛੋ, ਵਲਾਗਰ ਕਿੱਥੇ ਕਿੱਥੇ ਮੌਤ 'ਤੇ ਖੇਡ ਜਾਂਦੇ ਨੇ। ਠੀਕ ਹੈ, ਲਿਹਾਜ਼ਾ ਭਾਈਜਾਨ ਇਹ ਵਲਾਗ ਜਿਹੜਾ ਨਾ ਇਹ ਸੇਵ ਕਰ ਲਓ। ਅੱਗੋਂ ਇਹੋ ਜਿਹੇ ਆਪਸ਼ਨ ਮੌਜੂਦ ਨਹੀਂ ਹੋਣੇ। ਇਹ ਆਖਰੀ ਵਲਾਗ ਹੈ। ਇਸ ਤੋਂ ਬਾਅਦ ਜਿਹੜਾ ਵਲਾਗ ਉਦੋਂ ਹੀ ਹੋਣਾ ਜਦੋਂ ਤੁਸੀਂ ਕਮੈਂਟ 'ਚ ਲਿਖਿਆ ਕਿ ਲੀਡਰਾ ਆਉਣ ਦੇ, ਲੀਡਰਾ ਆਉਣ ਦੇ ਵਲਾਗ। ਅਗਲਾ ਵਲਾਗ ਉਦੋਂ ਆਉਂਦਾ। अल्लाह हाफिज़, बाय बाय, अपना ख्याल।